सत श्री अकाल दोस्तों, तुहाडा सारयां दा एक बार फिर तो आई न्यूज़ पंजाब दीयां खबरां विच स्वागत है। तुसी इत्थे हर खबर एक एक करके विस्तार विच जाणोगे, पर उस तो पहला तुहानू सब नू एक बेनती है कि इस वीडियो नू लाइक करो अते पूरा जरूर देखो। आओ जानदे हां अज दी पहली वड्डी खबर। नवजोत सिंह सिद्धू बीजेपी विच होणगे शामिल, इस सीनियर बीजेपी दे आगू ने कीता वड्डा दावा। जी हां, दस दईए कि नवजोत सिंह सिद्धू दी कि बीजेपी विच घर वापसी होवेगी। खेती कानून ते अकाली दल अते बीजेपी गठजोड़ टुटन तो बाद ही सिद्धू दे बीजेपी विच वापस आउण दीआं चर्चावां शुरू हो गईआं सन, पर बीजेपी दे सीनियर आगू अते साबका कैबिनेट मंत्री मास्टर मोहन लाल दे बयान ने इन्हां चर्चावां नूं होर हवा दित्ती। हमेशा तो अकाली दल नाल गठजोड़ तोड़न दी वकालत करन वाले मास्टर मोहन लाल ने एक होर दावा किता है कि नवजोत सिंह सिद्धू जल्द बीजेपी विच शामिल होणगे। इस बारे ओह खुल के नहीं दस सकदे ने, पर एक गल अटल है कि नवजोत सिंह सिद्धू जल्द बीजेपी विच शामिल होणगे। इस तो पहला मास्टर मोहन लाल ने कहा सी कि बीजेपी नवजोत सिंह सिद्धू दी मां पार्टी है। सिद्धू ने अपना सियासी सफर बीजेपी दी टिकट तो शुरू किया सी, इस लई सिद्धू बीजेपी विच शामिल हुंदे ने तां इस विच कोई हैरानी नहीं होनी चाहिए। इस दिन खुलन जा रहे ने स्कूल, सिक्ख्या विभाग ने जारी कीतियां गाइडलाइंस। जी हां, दस दईए कि अनलॉक 5 तहत सिक्ख्या मंत्रालय ने स्कूल अते कॉलेज खोलन दी मंजूरी दे दित्ती। हुक्मां मुताबिक 15 अक्तूबर तो कंटेनमेंट जोन तो बाहर स्कूल कॉलेज अते एजुकेशन संस्थावां खुल सकणगियां, पर इस ते आखिरी फैसला सूबा सरकार वल्लों लिया जावेगा। हुक्मां विच कहा गया है कि स्कूलां अते कोचिंग सेंटरां लई व्यक्तिगत राज्यां दा केंद्र शासित प्रदेशां दीआं सरकारां स्कूलां जां संस्थावां दे प्रबंधन दे नाल सलाह करन तों बाद फैसला लैणगियां। 21 सितंबर नूं जिथे राज्यां नूं क्लास 9वीं तों 12वीं तक दे स्कूल खोलण दी छोट दित्ती गई सी अते हुण 15 अक्तूबर तों सारे स्कूल खोलण दी आग्या दे दित्ती है। हालांकि हाल दी घड़ी इह छोट केवल नॉन कंटेनमेंट जोन विच आउण वाले इलाकियां लई दित्ती गई है। स्कूल कदों तों खोले जाण ओह तरीक राज्य सरकारां तय करनगियां। पंजाब विच 24 घंटे विच 1062 नवें मरीज, 38 मौतां। जी हां, दस दईए कि पंजाब विच 1062 नवें मरीज रिपोर्ट होए हन। कोरोना कारण पंजाब विच हुण तक 119,186 लोक पॉजिटिव पाए गए हन, जिन्हां विचों 102,648 मरीज ठीक हो चुके, बाकी 12,897 मरीज इलाज अधीन हन। अज 1,672 मरीज ठीक हो के घर परते ने। पीड़ित 299 मरीज ऑक्सीजन अते 47 मरीज जिन्हां दी हालत गंभीर है नू वेंटीलेटर सहारे रख्या गया है। 24 घंटिया विच सब तो वध नवे मामले अमृतसर विच 178, लुधियाना तो 156, जलंधर 98, बठिंडा तो 70, हुशियारपुर 64, गुरदासपुर तो 56 नवे पॉजिटिव मरीज रिपोर्ट होए हन। हुण तक 3,641 मरीज दम तोड़ चुके हन। अज रिपोर्ट होईयां 38 मौतां विच 8 लुधियाना, 6 जलंधर, 5 अमृत सारा, 1 नवां शहर, 3 फतेहगढ़ साहिब, 2 गुरदासपुर, 1 फिरोजपुर, 3 होशियारपुर, 2 मुक्तसर, 1 पटियाला, 1 कपूरथला, 1 मोगा, 3 रोपड़, 1 कपूरथला तो रिपोर्ट होईयां हन। अटल टनल तो भड़किया चीन, भारत नूं दे मारी जंग दी धमकी। जी हां, दस दईए कि भारत निरंतर अपनियां सरहदां ते बुनियादी ढांचे नूं मजबूत करन विच लगा होया है। इस तहत पीएम मोदी ने रणनीतिक दृष्टिकोण तो हिमाचल प्रदेश विच विश्व दी सब तो लंबी सुरंग अटल टनल दा उद्घाटन किया। चीन हुण अटल टनल दे बनन तो बुखला गया। चीन दे अधिकारित अखबार ग्लोबल टाइम्स ने भारत नूं धमकी दिंदिया कहा है कि चीनी फौज इस नूं भारत चीन विचाले जंग दौरान बर्बाद करेगी। अटल टनल बना के भारत नूं ज्यादा फायदा नहीं होण वाला है। चीन दी ग्लोबल टाइम्स ने लिखिया है कि एह सुरंग शांति दे समय विच भारतीय फौज नूं सप्लाई करन विच वड्डी मदद करेगी, पर युद्ध दौरान इस दा कोई लाभ नहीं होवेगा। चाइना पीपल्स आर्मी कोल इस सुरंग नूं बेकार बनाउण दे कई तरीके हन। भारत ते चीन लई बेहतर है कि दोवें इक दूजे दे नाल शांति नाल रहण। भारत नूं संजम वरतना चाहीदा है ते भड़का हड़ तो बचना चाहिदा है, ग्लोबल टाइम्स ने अगे लिखिया।
ਭਾਰਤ ਚੀਨ ਦੀ ਸਰਹੱਦ ਦੇ ਨਾਲ ਸੜਕਾਂ ਪੁਲਾਂ ਤੇ ਹੋਰ ਬੁਨਿਆਦੀ ਢਾਂਚਿਆਂ ਦਾ ਨਿਰਮਾਣ ਕਰ ਰਿਹਾ ਹੈ। ਡੀਐਸ ਤੇ ਡੀਬੀਓ ਰੋਡ ਇੱਕ 255 ਕਿਲੋਮੀਟਰ ਲੰਬੀ ਸੜਕ ਹੈ ਜੋ ਪਿਛਲੇ ਸਾਲ ਪੂਰੀ ਕੀਤੀ ਗਈ ਸੀ। ਇਸ ਨੂੰ ਬਣਾਉਣ ਵਿੱਚ ਭਾਰਤ ਨੂੰ 2 ਦਹਾਕੇ ਲੱਗ ਗਏ। ਪੰਜਾਬ ਸਰਕਾਰ ਵੱਲੋਂ ਸਾਰੇ ਕੋਵਿਡ ਕੇਅਰ ਸੈਂਟਰ ਬੰਦ ਕਰਨ ਦਾ ਫੈਸਲਾ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਨੇ ਹਸਪਤਾਲਾਂ ਤੋਂ ਬਾਹਰ ਬਣਾਏ ਸਾਰੇ ਕੋਵਿਡ ਕੇਅਰ ਸੈਂਟਰ ਬੰਦ ਕਰਨ ਦਾ ਫੈਸਲਾ ਕੀਤਾ। ਸਿਹਤ ਮਹਿਕਮੇ ਵੱਲੋਂ ਜਾਰੀ ਕੀਤੇ ਹੁਕਮਾਂ ਅਨੁਸਾਰ ਇਨ੍ਹਾਂ ਸੈਂਟਰਾਂ ਦੇ ਸਾਰੇ ਕੋਰੋਨਾ ਮਰੀਜ਼ਾਂ ਨੂੰ ਲੈਵਲ 2 ਦੇ ਸਰਕਾਰੀ ਹਸਪਤਾਲਾਂ ਵਿੱਚ ਤਬਦੀਲ ਕਰ ਦਿੱਤਾ ਜਾਵੇ। ਇਨ੍ਹਾਂ ਸੈਂਟਰਾਂ ਨੂੰ ਅੱਜ ਤੋਂ ਹੀ ਬੰਦ ਕਰਨ ਦੇ ਹੁਕਮ ਦਿੱਤੇ ਗਏ ਹਨ। ਸੈਕਟਰੀ ਸਿਹਤ ਵੱਲੋਂ ਜਾਰੀ ਕੀਤੀ ਹਦਾਇਤ ਮੁਤਾਬਿਕ ਇਨ੍ਹਾਂ ਸੈਂਟਰਾਂ ਲਈ ਅਰਜ਼ੀ ਤੌਰ ਤੇ ਲਾਇਆ ਵਲੰਟੀਅਰਸ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣ। ਜਦੋਂ ਇਸ ਬਾਰੇ ਪ੍ਰਿੰਸੀਪਲ ਸੈਕਟਰੀ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ ਹੁਸਨ ਲਾਲ ਨੂੰ ਸੰਪਰਕ ਕੀਤਾ ਗਿਆ ਤਾਂ ਉਨ੍ਹਾਂ ਦੱਸਿਆ ਕਿ ਇਨ੍ਹਾਂ ਕੋਵਿਡ ਕੇਅਰ ਸੈਂਟਰਾਂ ਵਿੱਚ ਮਰੀਜ਼ਾਂ ਦੀ ਗਿਣਤੀ ਬਹੁਤ ਹੀ ਘੱਟ ਹੋ ਜਾਣ ਕਾਰਨ ਇਹ ਫੈਸਲਾ ਲਿਆ ਗਿਆ। ਉਨ੍ਹਾਂ ਦੱਸਿਆ ਕਿ ਕੋਰੋਨਾ ਮਰੀਜ਼ਾਂ ਨੂੰ ਹੋਮ ਆਈਸੋਲੇਸ਼ਨ ਦੀ ਸਹੂਲਤ ਦਾ ਪ੍ਰਬੰਧ ਕੀਤੇ ਜਾਣ ਅਤੇ ਕੋਰੋਨਾ ਕਿੱਟਾਂ ਮੁਹੱਈਆ ਕੀਤੇ ਜਾਣ ਕਾਰਨ ਇਨ੍ਹਾਂ ਕੋਵਿਡ ਕੇਅਰ ਸੈਂਟਰਾਂ ਵਿੱਚ ਮਰੀਜ਼ਾਂ ਦੀ ਗਿਣਤੀ ਬਹੁਤ ਘੱਟ ਹੋ ਗਈ ਸੀ। ਕੈਪਟਨ ਨੇ ਕਿਸਾਨਾਂ ਨੂੰ ਪੰਜਾਬ ਤੇ ਪੰਜਾਬੀਆਂ ਦੇ ਹਿੱਤ ਵਿੱਚ ਮਾਲ ਗੱਡੀਆਂ ਲੰਘਣ ਦੇਣ ਦੀ ਕੀਤੀ ਅਪੀਲ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਦੇ ਕਾਲੇ ਖੇਤੀ ਕਾਨੂੰਨਾਂ ਖਿਲਾਫ ਰੋਸ ਪ੍ਰਗਟਾ ਰਹੇ ਕਿਸਾਨਾਂ ਨੂੰ ਆਪਣਾ ਅਤੇ ਸਰਕਾਰ ਦਾ ਪੂਰਨ ਸਹਿਯੋਗ ਨੂੰ ਦੁਹਰਾਉਂਦਿਆਂ ਅੱਜ ਕਿਸਾਨਾਂ ਸਮੇਤ ਸੂਬੇ ਅਤੇ ਇੱਥੋਂ ਦੇ ਲੋਕਾਂ ਦੇ ਹਿੱਤ ਵਿੱਚ ਮਾਲ ਗੱਡੀਆਂ ਨੂੰ ਲੰਘਣ ਦੇਣ ਲਈ ਰੇਲ ਰੋਕੋ ਅੰਦੋਲਨ ਵਿੱਚ ਢਿੱਲ ਦੇਣ ਦੀ ਅਪੀਲ ਕੀਤੀ। ਸੰਘਰਸ਼ਸ਼ੀਲ ਕਿਸਾਨਾਂ ਨੂੰ ਅਪੀਲ ਕਰਦਿਆਂ ਮੁੱਖ ਮੰਤਰੀ ਨੇ ਉਨ੍ਹਾਂ ਨੂੰ ਰੇਲ ਆਵਾਜਾਈ ਨੂੰ ਰੋਕਣ ਵਿੱਚ ਢਿੱਲ ਦੇਣ ਦੀ ਅਪੀਲ ਕੀਤੀ ਹੈ ਤਾਂ ਕਿ ਸੂਬਾ ਜ਼ਰੂਰੀ ਪੂਰਤੀ ਕਰਨ ਦੇ ਸਮਰੱਥ ਹੋ ਸਕੇ ਅਤੇ ਕਿਸਾਨ ਭਾਈਚਾਰੇ ਸਮੇਤ ਨਾਗਰਿਕਾਂ ਲਈ ਇਹ ਯਕੀਨੀ ਬਣਾ ਸਕੇ ਕਿ ਆਉਂਦੇ ਦਿਨਾਂ ਵਿੱਚ ਕਿਸੇ ਤਰ੍ਹਾਂ ਦੀ ਗੰਭੀਰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਮੁੱਖ ਮੰਤਰੀ ਨੇ ਕਿਹਾ ਕਿ ਮਾਲ ਗੱਡੀਆਂ ਨੂੰ ਲੰਮਾ ਸਮਾਂ ਰੋਕਣ ਕਰਕੇ ਪੰਜਾਬ ਦੇ ਕੋਲੇ ਦੇ ਪਲਾਂਟਾਂ ਦੀ ਸਥਿਤੀ ਨਾਜ਼ੁਕ ਹੈ ਅਤੇ ਉਨ੍ਹਾਂ ਕੋਲ ਸਿਰਫ 5-6 ਦਿਨ ਦਾ ਕੋਲਾ ਬਚਿਆ ਹੈ। ਉਨ੍ਹਾਂ ਕਿਹਾ ਕਿ ਜੇਕਰ ਸਪਲਾਈ ਨਾ ਹੋਈ ਤਾਂ ਸਰਕਾਰ ਨੂੰ ਮਜਬੂਰਨ ਇਹ ਪਲਾਂਟ ਬੰਦ ਕਰਨੇ ਪੈਣਗੇ, ਜਿਸ ਨਾਲ ਸੂਬੇ ਦੀ ਬਿਜਲੀ ਸਪਲਾਈ ਉੱਤੇ ਬਹੁਤ ਬੁਰਾ ਅਸਰ ਪਵੇਗਾ ਅਤੇ ਨਾਗਰਿਕਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਪ੍ਰਧਾਨ ਮੰਤਰੀ ਅੱਜ ਕਰਨਗੇ AI ਰੇਸ 2020 ਦਾ ਉਦਘਾਟਨ। ਰਿਲਾਇੰਸ ਗਰੁੱਪ ਚੇਅਰਮੈਨ ਮੁਕੇਸ਼ ਅੰਬਾਨੀ ਹੋਣਗੇ ਸ਼ਾਮਲ। ਜੀ ਹਾਂ, ਦੱਸ ਦਈਏ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ 5 ਦਿਨ ਦੇ ਗਲੋਬਲ ਵਰਚੁਅਲ ਸਮਿਟ ਦਾ ਉਦਘਾਟਨ ਕਰਨਗੇ। ਰਿਸਪੋਂਸੀਬਲ ਆਰਟੀਫਿਸ਼ੀਅਲ ਇੰਟੈਲੀਜੈਂਸ ਫਾਰ ਸੋਸ਼ਲ ਐਮਪਾਵਰਮੈਂਟ ਜਾਂ ਰੇਸ 2020 ਵਿੱਚ ਰਿਲਾਇੰਸ ਗਰੁੱਪ ਦੇ ਚੇਅਰਮੈਨ ਮੁਕੇਸ਼ ਅੰਬਾਨੀ ਵੀ ਸ਼ਾਮਲ ਹੋਣਗੇ। ਨੀਤੀ ਆਯੋਗ ਦੇ CEO ਅਮਿਤਾਭ ਕਾਂਤ ਨੇ ਦੱਸਿਆ ਕਿ ਭਾਰਤ ਨੇ ਜੂਨ ਵਿੱਚ ਆਸਟ੍ਰੇਲੀਆ, ਅਮਰੀਕਾ, ਬ੍ਰਿਟੇਨ, ਕੈਨੇਡਾ, ਫਰਾਂਸ, ਜਰਮਨੀ, ਨਿਊਜ਼ੀਲੈਂਡ ਨਾਲ ਮਿਲ ਕੇ ਇਸ ਵਿਸ਼ੇ ਤੇ ਕੰਮ ਕਰਨ ਦਾ ਫੈਸਲਾ ਕੀਤਾ ਸੀ। ਕਾਂਤ ਨੇ ਕਿਹਾ, ਸਾਨੂੰ ਵਿਸ਼ਵਾਸ ਹੈ ਕਿ AI ਜੀਵਨ ਨੂੰ ਬਦਲਣ ਵਿੱਚ ਸਹਾਇਕ ਹੋਵੇਗਾ। ਪਾਵਨ ਸਰੂਪਾਂ ਸੰਬੰਧੀ ਜਾਂਚ ਕਮਿਸ਼ਨ ਦੀ ਮੁਕੰਮਲ ਰਿਪੋਰਟ ਭਾਈ ਲੌਂਗੋਵਾਲ ਨੇ ਕੀਤੀ ਜਨਤਕ। ਜੀ ਹਾਂ, ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਸੰਬੰਧੀ ਜਾਂਚ ਕਮਿਸ਼ਨ ਦੀ ਮੁਕੰਮਲ ਰਿਪੋਰਟ ਜਨਤਕ ਕਰ ਦਿੱਤੀ ਗਈ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਇਹ ਜਾਂਚ ਰਿਪੋਰਟ ਜਾਰੀ ਕਰਦਿਆਂ ਆਖਿਆ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਏ ਗਏ ਜਾਂਚ ਕਮਿਸ਼ਨ ਦੀ ਇਹ ਮੁਕੰਮਲ ਰਿਪੋਰਟ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਹਰ ਇੱਕ ਵਿਅਕਤੀ ਲਈ ਉਪਲਬਧ ਹੋਵੇਗੀ। ਉਨ੍ਹਾਂ ਕਿਹਾ ਕਿ ਰਿਪੋਰਟ ਅਨੁਸਾਰ ਜਿਨ੍ਹਾਂ ਮੁਲਾਜ਼ਮਾਂ ਨੂੰ ਦੋਸ਼ੀ ਪਾਇਆ ਗਿਆ ਸੀ ਉਨ੍ਹਾਂ ਤੇ ਕਾਰਵਾਈ ਕੀਤੀ ਜਾ ਚੁੱਕੀ ਹੈ। ਜਾਂਚ ਰਿਪੋਰਟ ਦਾ ਸੰਖੇਪ ਵੇਰਵਾ ਪਹਿਲਾਂ ਹੀ ਜਨਤਕ ਕੀਤਾ ਜਾ ਚੁੱਕਾ ਹੈ ਅਤੇ ਹੁਣ ਸਮੁੱਚੀ ਜਾਂਚ ਰਿਪੋਰਟ ਵੀ ਵੈਬਸਾਈਟ ਤੇ ਪਾਈ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਵਿਸਥਾਰਿਤ ਜਾਂਚ ਰਿਪੋਰਟ ਕਰੀਬ 1000 ਪੰਨਿਆਂ ਦੀ ਹੈ, ਜਿਸ ਨੂੰ ਸਕੈਨ ਕਰਕੇ ਵੈਬਸਾਈਟ ਤੇ ਪਾਇਆ ਜਾਵੇਗਾ। ਇਹ ਰਿਪੋਰਟ ਭਲਕੇ ਤੱਕ ਸੰਗਤਾਂ ਲਈ ਉਪਲਬਧ ਹੋ ਜਾਵੇਗੀ। ਪੰਜਾਬ ਵਿੱਚ ਟਰੈਕਟਰ ਰੈਲੀਆਂ ਕੱਢਣ ਤੇ ਕੇਂਦਰ, ਪੰਜਾਬ ਸਰਕਾਰ ਅਤੇ ਰਾਹੁਲ ਗਾਂਧੀ ਨੂੰ ਨੋਟਿਸ ਜਾਰੀ। ਜੀ ਹਾਂ, ਦੱਸ ਦਈਏ ਕਿ ਖੇਤੀ ਬਿੱਲਾਂ ਵਿਰੁੱਧ ਪੰਜਾਬ ਵਿੱਚ ਰਾਹੁਲ ਗਾਂਧੀ ਦੀ ਟਰੈਕਟਰ ਰੈਲੀਆਂ ਕੱਢਣ ਦੇ ਵਿਰੋਧ ਵਿੱਚ ਦਾਖਲ 2 ਵੱਖ-ਵੱਖ ਪਟੀਸ਼ਨਾਂ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਨੋਟਿਸ ਜਾਰੀ ਕਰਕੇ ਜਵਾਬ ਤਲਬ ਕਰ ਲਿਆ ਹੈ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਇਲਾਵਾ ਖੁਦ ਰਾਹੁਲ ਗਾਂਧੀ ਨੂੰ ਨੋਟਿਸ ਜਾਰੀ ਕੀਤਾ ਗਿਆ। ਹਾਈ ਕੋਰਟ ਦੇ ਜਸਟਿਸ SS ਮੁਰਲੀਧਰ ਤੇ ਜਸਟਿਸ ਅਵਨੀਸ਼ ਝਿੰਗਣ ਦੇ ਦੋਹਰੇ ਬੈਂਚ ਮੂਹਰੇ ਐਡਵੋਕੇਟ
ਐਡਵੋਕੇਟ ਐਚਸੀ ਅਰੋੜਾ ਵੱਲੋਂ ਦਾਖਲ ਪਟੀਸ਼ਨ ਅਤੇ ਐਡਵੋਕੇਟ ਬਲਤੇਜ ਸਿੰਘ ਸਿੱਧੂ ਰਾਹੀਂ ਦਾਖਲ ਅਰਜ਼ੀ ਸੁਣਵਾਈ ਹਿੱਤ ਆਈਆਂ। ਅਰੋੜਾ ਨੇ ਪਟੀਸ਼ਨਾਂ ਵਿੱਚ ਕਿਹਾ ਕਿ ਤਿੰਨ ਤਖਤਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਰੈਲੀਆਂ ਕੱਢ ਕੇ ਪੰਜਾਬ ਵਿੱਚ ਟ੍ਰੈਫਿਕ ਵਿਵਸਥਾ ਖਰਾਬ ਕੀਤੀ ਤੇ ਨਾਲ ਹੀ ਆਮ ਲੋਕ ਪਰੇਸ਼ਾਨ ਹੋਏ। ਇਹ ਦੋਸ਼ ਵੀ ਉਨ੍ਹਾਂ ਲਗਾਇਆ ਕਿ ਹੁਣ ਸਰਕਾਰੀ ਰੈਲੀਆਂ ਕੀਤੀਆਂ ਜਾ ਰਹੀਆਂ ਹਨ ਤੇ ਇਸ ਨਾਲ ਕਾਨੂੰਨ ਵਿਵਸਥਾ ਵਿਗੜੇਗੀ ਤੇ ਨਾਲ ਹੀ ਕੋਰੋਨਾ ਬਾਰੇ ਜਾਰੀ ਹਦਾਇਤਾਂ ਦੀਆਂ ਧੱਜੀਆਂ ਉੱਡਣਗੀਆਂ, ਲਿਹਾਜ਼ਾ ਰੈਲੀਆਂ ਰੋਕੀਆਂ ਜਾਣ। मैं पंजाब दी किसानी नूं डुबन नहीं देवांगा कैप्टन। जी हाँ, दस दईए कि कैप्टन अमरिंदर सिंह ने कहा, मंडी बोर्ड ने पिंडां दीआं सड़कां दा निर्माण करना हुंदा है, जेकर एफसीआई दी खरीद बंद हो जावेगी तां मंडियां बंद हो जाणगीआं तां पिंडां दीआं सड़कां कित्थों बणनगीआं। उन्हां कहा कि इन्हां खेती सुधार कानूनां नूं रद्द करवाउण लई कानूनी माहिरां नाल मशवरा करके जां इस लई स्पैशल सैशन सद के रद्द करवाया जा सकदा है। इस लई जिन्नी लंबी लड़ाई सानूं लड़नी पई असीं लड़ांगे। ਉਨ੍ਹਾਂ ਕਿਹਾ ਕਿ ਮੋਦੀ ਨੂੰ ਕਿਸਾਨਾਂ ਦੇ ਸਿਸਟਮ ਬਾਰੇ ਕੁਝ ਵੀ ਨਹੀਂ ਪਤਾ, ਚੰਦ ਪੂੰਜੀਪਤੀਆਂ ਦੇ ਕਹਿਣ ਤੇ ਅਤੇ ਉਨ੍ਹਾਂ ਦੇ ਹਿੱਤਾਂ ਲਈ ਇਹ ਕਾਨੂੰਨ ਬਣਾ ਦਿੱਤਾ, ਪਰ ਮੈਂ ਪੰਜਾਬ ਦੀ ਕਿਸਾਨੀ ਨੂੰ ਡੁੱਬਣ ਨਹੀਂ ਦੇਵਾਂਗਾ। दुबई तो अमृतसर आई फ्लाइट विचों 74 लाख का सोना जबत। जी हाँ, दस दईए कि SGRD एयरपोर्ट अमृतसर ते कस्टम विभाग की टीम ने दुबई तो अमृतसर आई फ्लाइट विचों 74 लाख का सोना जबत किया। सोने का भार 1.422 किलो है अते यह 24 कैरेट का है। जानकारी अनुसार गुरदासपुर के रहण वाले यात्री ने सोने नू बहुत ही चलाकी नाल सोने की वायरस बना के बैग के अंदर फिट किया होया सी। फिलहाल इस मामले की जांच जारी है। दोस्तों, जे तुहानू यह साडी जानकारी वधिया लगी तां कमेंट करके दस्यो, लाइक अते शेयर जरूर करियो अते साडे चैनल नू सबसक्राइब करना ना भुल्यो। धन्यवाद।